कल लिस्ट लगी लगाई तो असीं तां कंपेन करदे फिरदे आ, सानूं पता लगा साढ़े पांच कैंडीडेटां दे होर कागज़ रिजैक्ट करते। तेरी घरवाली आदी हुंदी सी साडी भैण अमृता वी, इन्ना विकास करता राजे ने, तुसीं गिदड़वा आ के वेखो, हुण गिदड़वा च चोण ही नहीं होण दिंदा। ते मेरी भैण आ जिहड़ी अमृता, उहनूं बेनती आ वी इहनूं किहड़ी बशर्मी दी गोली दे के तुसीं गिदड़वे भेजदे हो, किहड़ी गोली लै के आउंदा बशर्मा इन बशर्मी दी, इन्ना अबा सबा बोलदा। ते जे साडे किसे वर्कर दा जां साडे ते किसे वी साडे वर्कर दा छोटे मोटे लीडर दा नुकसान हो गया, मैं पांच साल खेड़ा नहीं छड़ना बाई, महीने थोड़े पांच छे ही रह गए। ते इन्हें हथ ला के फोटो खिचा ली कैप्टन साहब के काफले च, कैप्टन साहब की कार नूं, तां इनाम असीं 51,000 कर देंगे। वाहिगुरु जी का खालसा, श्री वाहिगुरु जी की फतेह। मैं थोड़ा अपना सनी ढिल्लों सारे पंजाब नूं, स्पैशली साडे हल्के गिदड़वे नूं, जिहड़े गिदड़वे दे हालात आ अज दे, उन्हां मुताबक मैं जाणू करवाउणा चाहुंदा। कल लिस्ट लाई सी एस डी एम साहब ने परसों रात नूं, उहदे साडे दो कैंडीडेटां दे फार्म रिजैक्ट करते सी। उस तो बाद राजा वड़िंग दे वार वार टैलीफोन रोन करके, कदे साला भेज, कदे भूआ दा मुंडा भेज। कल लिस्ट लगी लगाई तो असीं तां कंपेन करदे फिरदे आ, सानूं पता लगा साढ़े पांच कैंडीडेटां दे होर कागज़ रिजैक्ट करते। मैं इहनूं इह पुछणा चाहुंदा वी हुण डरदा क्यों आ? तेरी घरवाली आदी हुंदी सी साडी भैण अमृता वी, इन्ना विकास करता राजे ने, तुसीं गिदड़वा आ के वेखो, हुण गिदड़वा च चोण ही नहीं होण दिंदा। हुण चोण करा गिदड़वा, तैनूं पता लग जे तेरी एकाद दा कित्थे जे खड़ी आ, जे तैनूं ऐं पता लग्गिया वी 17 च वी इह कमेटी बना देणगे, तूं पांच होर रिजैक्ट कराते अज्ज। सो असी सारिआं नाल रह करके, हाईकमांड नाल रह करके, पुलिस ऐं फिरदी आ जिवें कांग्रेसी वर्कर हुंदे आ, घर घर थानेदार, घर घर DSP, घर घर SDM, आ परचा दे दूं, दुकान बंद कर दूं, हलवाइयां नूं अड्ड बहाने, थोड़े मैं फूड सप्लाई का छापा पवा दूं, ये कर दूं, वो कर दूं। असी अज गिदड़वा चों बाईकाट करता इलैक्शनां दा, ते मैनूं लगदा वी बाईकाट च वी इह इक अद्धी सीट फिर भी हार जू, जो कोई रहा ना फिर भी हार जू। आ हालात आ, जे कि साड़िया 19 दी 19 खड़ी आउंदियां तां असीं इहनूं पाणी नहीं सी मंगा देना ऐतकी। दूजी मेरी इहदे मामे नूं, मेरा लियाजी वी आ मामा, दोनों मामियां नूं ही, ते मेरी भैण आ जिहड़ी अमृता, उहनूं बेनती आ वी इहनूं किहड़ी बशर्मी दी गोली दे के तुसीं गिदड़वे भेजदे हो, किहड़ी गोली लै के आउंदा बशर्मा इन बशर्मी दी, इन्ना अबा सबा बोलदा। तेरी जे बेटी ने तेरी वीडियो सुन ली जो तू कल बकिया औरतों बारे, तेनू शर्म नहीं आऊ? तेरी घरवाली नू वीडियो सुनाई वो जिहड़े तू बकिया किसी लेडी बारे, बकिया इन्ना बकिया, तेनू शर्म नहीं आऊ यह गल्लां करदे नू? पर तू बशर्मा बशर्मी की गोली करना, तो तू मैनू आ रहा सी भी मैं पकौड़ा बना दूंगा सनी नू शहर च। मैं बेनती करदा DSP साहब नू भी घंटा क पहला फोन कर दो जी, कई बार कितने गया हूं जां सवेरे दस दो, फिर मैं जाता नहीं। तो सानू एक काम करो, दोवां किसी MC दे घरे, ये किसी MC दे घरे किसी कमरे च वाड़ के ताला ला दो। ये आपका जिहड़ा 12 गोलियां का पिस्तौल दसदा, यह कल दसी जांदा स्टेज ते खड़ा, मैं 12 गोलियां का पिस्तौल चक्की फिरदा सीने च ला दूं, इहनूं क्या वह भी नाल ले आवे? वैसे मैं पता किया 12 गोली का हुंदा नहीं, 9 का ही हुंदा, 3 तो नशे वाली पाई फिरदा, उहदे च इह 3 नशे वाली गोलियां उहदे विच, उहनूं भी वह भी ले आयो नाल, ते सानूं कमरे च कर दिओ बंद, ते 15 मिंटां दा दे दिओ टाइम, ते 15 मिंटां बाद आ के आपदा इकट्ठा करके पंड बन के लै जाओ इहदी, वड्डे सूरमे दी इहदी, कुत्तिआं वांगूं भौंकी जांदा। कल मैनू एडा एडा बोल के गया बशर्मा, 24 घंटे नहीं होए, 24 घंटे, आ मैं थोनू दिखाउना फोटो, 24 घंटिया च इहदा आ लिखो, आ साडे दफ्तर पुलिस आई बैठी आ, कहिंदे सनी जी असला जमा करा दो, मोक निकल गई, हो गई पेंट गिल्ली, कल तां बड़का मारदा सी वी आ जाए जिथे मर्जी, हुण अगे तड़के असला जमा कराओ जी, एड्डी छेती डर गया ओए, गल्लां मारदा बड़ियां बड़ियां। मैनू आना गुंडा तू, मैं गुंडा? तू मेरे तो वड्डा गुंडा, DSP तेरे नाल धमकाउंदा फिरदा, SDM तेरे नाल धमकाउंदा फिरदा, गुंडा तू मैनू दसदा? असीं तां आवाजां मार मार कागज भराए सी 2000 जदों साडी चोण होई सी, तैनूं वी पता तू किवें जित्ती आ ब्लाक समिति, किवें जित्ती आ सरपंची, किवें जित्ती आ तू, अज जितेंगा हुण आ कमेटियां, तैनूं वी पता। ओ तू की दस सकां ओए,
ਜਿਹੜੀ ਪਾਰਟੀ ਦਾ ਤਾਂ ਪ੍ਰਧਾਨ ਆ ਤੁਹਾਡਾ ਮੁੱਖ ਮੰਤਰੀ ਆ ਤੂੰ ਉਹਦਾ ਸਕਾਂ ਕਿ ਤੂੰ ਜਗਮੀਤ ਬਰਾੜ ਦਾ ਸਕਾਂ ਵੀ ਜਿਹਨੇ ਤੈਨੂੰ ਤੁਰਨਾ ਸਿਖਾਇਆ ਕਿ ਤੂੰ ਆਪਦੇ ਮਾਮੇ ਮਾਮੀ ਦਾ ਸਕਾਂ ਹੈ ਐਂ ਤਾਂ ਦੱਸ ਦੇ ਕੈਪਟਨ ਅਮਰਿੰਦਰ ਸਿੰਘ ਨੂੰ ਤੂੰ ਲਾਹਨਤਾਂ ਪਾਈ ਜਾਂਦਾ ਕੱਲ ਦਾ ਵੀ ਮੈਂ ਲਾਹਨਤਾਂ ਮੈਨੂੰ ਇਹੋ ਜਿਹੇ ਮੁੱਖ ਮੰਤਰੀ ਤੇ ਮੈਂ ਤਾਂ ਕੈਪਟਨ ਸਾਹਿਬ ਅੱਗੇ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਅੱਗੇ ਇਹੀ ਬੇਨਤੀ ਕਰਦਾ ਵੀ ਹੋਮ ਮਿਨਿਸਟਰੀ ਤੋਂ ਅਸਤੀਫਾ ਦੇ ਕੇ ਇਹਨੂੰ ਬਣਾ ਦਿਉ ਤੁਹਾਨੂੰ ਨਹੀਂ ਚਲਾਉਣਾ ਆਉਂਦਾ ਰਾਜਾ ਵੜਿੰਗ ਜੀ ਕਹਿੰਦੇ ਕੈਪਟਨ ਨੂੰ ਰਾਜ ਨਹੀਂ ਕਰਨਾ ਆਉਂਦਾ ਜਿਹੜਾ ਦੂਜੀ ਵਾਰੀ ਮੁੱਖ ਮੰਤਰੀ ਬਣਿਆ ਪਤਾ ਨਹੀਂ ਕਿੰਨੇ ਕਰੀ ਐਮ ਐਲ ਏ ਐਮ ਪੀ ਬਣ ਗਿਆ ਉਹਨੂੰ ਨਹੀਂ ਪਤਾ ਰਾਜਾ ਜੀ ਨੂੰ ਜ਼ਿਆਦਾ ਪਤਾ ਜਿਹਨਾਂ ਦੇ ਪੈਰ ਥੱਲੇ ਬਟੇਰਾ ਹੋ ਗਿਆ ਆ ਗਿਆ ਮਨਪ੍ਰੀਤ ਬਾਦਲ ਨੇ ਇੱਥੋਂ ਸਾਡੇ ਵੱਡੇ ਭਰਾ ਨੇ ਭੱਜਣਾ ਸੀ ਇੱਥੋਂ ਜਾਣਾ ਸੀ ਛੱਡ ਕੇ ਭਰਾਵਾਂ ਦਾ ਆਪਸੀ ਤਕਰਾਰ ਪੈਣਾ ਸੀ ਤੇਰੇ ਚਵਾਰੇ ਦੀਆਂ ਮਗਰ ਵਾਲੀਆਂ ਪੌੜੀਆਂ ਚੜ੍ਹਨਾ ਸੀ ਨਹੀਂ ਇਹਨੂੰ ਬਣਾਉਂਦੇ ਐਮ ਐਲ ਏ ਕਿਹੜਾ ਜੀ ਜਾਣਦਾ ਐਮ ਸੀ ਨਹੀਂ ਬਣੀਦਾ ਤੋਂ ਹੁਣ ਬਣ ਲਏ 2022 ਚ ਦੁਬਾਰੇ ਆਏ ਸਾਡੇ ਕਾਗਜ਼ ਰਿਜੈਕਟ ਕਰਕੇ ਤਾਂ ਭਾਵੇਂ ਬਣ ਜੇ ਜਿੱਦੇ ਸਾਡੇ ਕਾਗਜ਼ ਸਿਲੈਕਟ ਹੋ ਗਏ ਪੁੱਤ ਤੂੰ ਖੜਨਾ ਨਹੀਂ ਤੂੰ ਭੱਜੇਗਾ ਮੁਕਤਸਰ ਨੂੰ ਸਾਨੂੰ ਸਾਰਾ ਪਤਾ ਤੂੰ ਭੱਜੇਗਾ ਮੁਕਤਸਰ ਨੂੰ ਪਰ ਮੁਕਤਸਰ ਨਾ ਜਾਈ ਜਿਹੜੇ ਤੇਰੇ ਕੋਈ ਆ ਤੁਹਾਡੇ ਕਾਂਗਰਸ ਵਾਲੇ ਪੈਸੇ ਪੂਸੇ ਜੇ ਲੈਂਦੇ ਤੇ ਨਾ 50-60 ਲੱਖ ਰੁਪਈਆ ਵੀ ਟਿਕਟਾਂ ਟੁਕਟਾਂ ਦੇਣ ਦਾ ਸਾਥੋਂ ਲਵਾ ਦੀ ਪਰ ਭੱਜੀ ਨਾ ਮੁਕਤਸਰ ਨੂੰ ਇੱਥੇ ਹੀ ਨਿਬੜੀ ਸਾਡੇ ਨਾਲ ਤੈਨੂੰ ਦੱਸਾਂਗੇ ਕੀ ਭਾਵ ਵਿਕਦੀ ਆ ਤੇ ਮੈਂ ਵਰਕਰਾਂ ਨੂੰ ਵੀ ਜਿਹੜੇ ਕਾਂਗਰਸੀ ਅਪੀਲ ਕਰਨਾ ਚਾਹੁੰਦਾ ਵੀ ਇਹ ਲੰਡਾ ਚਿੜਾ ਪਹਾੜਾਂ ਦਾ ਸਾਥੀ ਇਹਨੇ ਨਹੀਂ ਖੜਨਾ ਇੱਕ ਮਿੰਟ ਵੀ ਇਹਨੇ ਭੱਜ ਜਾਣਾ ਮੁਕਤਸਰਾਂ ਨੂੰ ਤੇ ਜੇ ਸਾਡੇ ਕਿਸੇ ਵਰਕਰ ਦਾ ਜਾਂ ਸਾਡੇ ਤੇ ਕਿਸੇ ਵੀ ਸਾਡੇ ਵਰਕਰ ਦਾ ਛੋਟੇ ਮੋਟੇ ਲੀਡਰ ਦਾ ਨੁਕਸਾਨ ਹੋ ਗਿਆ ਮੈਂ 5 ਸਾਲ ਖੇੜਾ ਨਹੀਂ ਛੱਡਣਾ ਬਾਈ ਮਹੀਨੇ ਤੁਹਾਡੇ 5-6 ਹੀ ਰਹਿ ਗਏ ਉਦੋਂ ਬਾਅਦ ਲੱਗ ਜਾਣਾ ਕੋੜ ਫਿਰ ਮੈਨੂੰ ਮਾੜਾ ਨਾ ਕਿਹੋ ਮੈਂ ਤੁਹਾਨੂੰ ਵਾਰੀ ਵਾਰੀ ਬੇਨਤੀ ਕਰੀ ਜਾਂਦਾ ਮੇਰੇ ਤੋਂ ਕੋਈ ਉਮੀਦ ਨਾ ਰੱਖਿਓ ਰਹਿਮ ਦੀ ਕਿਸੇ ਵਰਕਰ ਦਾ ਸਾਡੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ ਮੈਂ ਵਾਰਨਿੰਗ ਦਿੰਦਾ ਪੁਲਿਸ ਨੂੰ ਵੀ ਪ੍ਰਸ਼ਾਸਨ ਨੂੰ ਵੀ ਕੋਈ ਧੱਕਾ ਨਾ ਕਰੋ ਇਹਦੇ ਆਖੇ ਇਹਦਾ ਕੁਛ ਨਹੀਂ ਜਾਣਾ ਇਹਨੇ ਭੱਜ ਜਾਣਾ ਪਤਾ ਨਹੀਂ ਕਿੱਧਰ ਨੂੰ ਜਾਊਗਾ ਸੁਖਬੀਰ ਸਿੰਘ ਬਾਦਲ ਦਾ ਨਾਂ ਲੈਂਦਾ ਹਰਸਿਮਰਤ ਬੀਬਾ ਦਾ ਨਾਂ ਲੈਂਦਾ ਝਗੜਾ ਤੈਨੂੰ ਐਂ ਨਹੀਂ ਪਤਾ ਵੀ ਵੱਡਿਆਂ ਦਾ ਨਾਂ ਲੈ ਕੇ ਪਬਲਿਸਿਟੀ ਲੈਂਦਾ ਤੂੰ ਮੈਂ ਸੁਖਬੀਰ ਸਿੰਘ ਬਾਦਲ ਨੂੰ ਮੈਂ ਅਬਾ ਤਬਾ ਬੋਲੂੰਗਾ ਹਰਸਿਮਰਤ ਬਾਦਲ ਨੂੰ ਅਬਾ ਤਬਾ ਬੋਲੂੰਗਾ ਮੇਰੀ ਕਾਂਗਰਸ 'ਚ ਵਾਹ ਵਾਹ ਹੋਜੂ ਤੇਰੀ ਥੂ ਥੂ ਹੋਈ ਪਈ ਆ ਚੌਰਿਆ ਤੈਨੂੰ ਮੂੰਹ ਲਾ ਕੇ ਨਹੀਂ ਰਾਜੀ ਝਗੜਾ ਤੂੰ ਮੇਰੇ ਹੱਥਾਂ 'ਚ ਨਾ ਕਿਤੇ ਮੈਂ ਤੇਰੀ ਜੀਭ ਪੜਦਾ ਜੇ ਕਦੇ ਤੇਰੇ ਦੁਬਾਰੇ ਨਾਂ ਆ ਗਿਆ ਨਾ ਸੁਖਬੀਰ ਬਾਦਲ ਦਾ ਜਾਂ ਬੀਬਾ ਹਰਸਿਮਰ ਦਾ ਤੇਰੀ ਜੀਭ ਜੜੋਂ ਖਿੱਚ ਦੂੰ ਮੈਂ ਨੋਟ ਰੱਖੀ ਪਾਸੇ ਪਾਸੇ ਗਾਲਾਂ ਦੇਣ ਵਾਲੀ ਆ ਤੂੰ ਮੇਰੇ ਮੂਹਰੇ ਆ ਤੂੰ ਕਿਸੇ ਦਿਨ ਲਵਾਨ ਨਹੀਂ ਕਿਸੇ ਦੇ ਐਮ ਸੀ ਦੇ ਘਰ ਨੂੰ ਤਾਲਾ ਤੈਨੂੰ ਮੈਂ ਦੱਸਾਂ ਕੀ ਭਾਵਿਕਦੀ ਆ ਆਪਾਂ ਦੋਨੇ ਹੋਵਾਂਗੇ ਤੂੰ ਪਿਸਤੌਲ ਲਿਆਈ ਨਾਲੇ ਚਪੇੜਾ ਮਾਰ ਕੇ ਤੇਰਾ ਪਿਸਤੌਲ ਵੀ ਖਾਊਂਗਾ ਵੱਡਾ ਸੂਰਮਾ ਇੱਕ ਤੂੰ ਕਹਿੰਦਾ ਫਿਰਦਾ ਹਰ ਇੱਕ ਥਾਂ ਜਾ ਜਾ ਸ਼ਹਿਰ 'ਚ ਮੈਂ ਬ੍ਰਿਜ ਬਣਾਤਾ ਜੀ ਮੈਂ ਬ੍ਰਿਜ ਬਣਾਤਾ ਜੀ ਮੈਂ ਸੜਕ ਬਣਾਤੀ ਜੀ ਜਿੰਨੀ ਬੰਦੇ ਦੀ ਔਕਾਤ ਹੋਵੇ ਨਾ ਜਿੰਨੀ ਬੰਦੇ ਦੀ ਔਕਾਤ ਹੋਵੇ ਉਨੀ ਗੱਲ ਕਰੀਦੀ ਹੈ ਇਹ ਬ੍ਰਿਜ ਬਣਾਏ ਆ ਸੜਕਾਂ ਬਣਾਈਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇਰਾ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਵੀ ਮੰਨਦਾ ਸਾਰੀ ਕਾਂਗਰਸ ਮੰਨਦੀ ਹੈ ਸਾਰਾ ਪੰਜਾਬ ਮੰਨਦਾ ਵੀ ਜਿਹੜੀਆਂ ਸੜਕਾਂ ਬ੍ਰਿਜ ਬਣਾਏ ਆ ਕੈਪਟਨ ਅਮਰਿੰਦਰ ਸਿੰਘ ਨੇ ਤੇਰੀ ਔਕਾਤ ਇੱਕ ਮੁਹੱਲੇ ਦੀ ਗਲੀ 'ਚ 2 ਖੰਭਿਆਂ 'ਤੇ ਟਰਾਂਸਫਾਰਮਰ ਲਾ ਕੇ ਰਿਬਨ ਕੱਟਣ ਵਾਲੀ ਹੈ ਅਤੇ ਜਾਂ 4 ਫੁੱਟ ਦਾ ਰਸਤਾ 20-30 ਮੀਟਰ ਦੀ ਗਲੀ ਬਣਾ ਕੇ ਉੱਥੇ ਲੈਚੀ ਖਾ ਅਤੇ ਘਰ ਨੂੰ ਜਾ ਤੇਰੀ ਆਹ ਔਕਾਤ ਹੈ ਤੈਨੂੰ ਕੁੱਤੀ ਦਾ ਪੁੱਛਦੀ ਨਹੀਂ ਤੈਨੂੰ ਇਹ ਕਾਂਗਰਸ 'ਚ ਇੱਕ ਸਾਡੇ ਯੂਥ ਨੇ ਅੱਜ ਮੈਂ ਹੋਰ ਵੀ ਕੀਤਾ ਇੱਥੇ ਸਾਡੇ ਕੋਲ ਯੂਥ ਅਕਾਲੀ ਦਲ ਨੇ ਸਾਡਾ ਕਿਹਾ ਆਪਣਾ ਅਸੀਂ ਇਨਾਮ ਰੱਖਿਆ ਵੀ ਜੇ ਰਾਜਾ ਵੜਿੰਗ ਕੈਪਟਨ ਦੀ ਕਾਰ ਨੂੰ ਹੱਥ ਲਾ ਦੇ ਕੈਪਟਨ ਸਾਹਿਬ ਬੈਠੇ ਹੋਣ ਅਤੇ ਫੋਟੋ ਖਿੱਚ ਕੇ ਸਾਨੂੰ ਭੇਜ ਦੇ ਅਸੀਂ 21,000 ਰੁਪਏ ਦਾ ਨਕਦ ਚੈੱਕ ਦੇਵਾਂਗੇ ਜੇ ਇਹ ਸਾਨੂੰ ਆਪਦੀ ਫੋਟੋ ਭੇਜ ਦੇ ਵੀ ਆਹ ਕੈਪਟਨ ਸਾਹਿਬ ਤੁਰੇ ਜਾਂਦੇ ਆਪਦੇ ਕਾਫਲੇ 'ਚ ਤੇਰੇ ਕਾਰ ਦੇ ਲੋਕ ਨੂੰ ਹੱਥ ਲਾਤਾ ਅਤੇ ਜੇ PSO ਖੂਬੀ ਰਾਮ ਹੈ ਉਹਨਾਂ ਦਾ ਇੰਚਾਰਜ ਤਾਂ ਉਸ ਵੇਲੇ ਹਾਜ਼ਰ ਹੈ ਅਤੇ ਇਹਨੇ ਹੱਥ ਲਾ ਕੇ ਫੋਟੋ ਖਿਚਾ ਲਈ ਕੈਪਟਨ ਸਾਹਿਬ ਦੇ ਕਾਫਲੇ 'ਚ ਕੈਪਟਨ ਸਾਹਿਬ ਦੀ ਕਾਰ ਨੂੰ ਤਾਂ ਇਨਾਮ ਅਸੀਂ 51,000 ਕਰ ਦਾਂਗੇ ਤੇਰੇ ਨਾਲ ਥੋੜ੍ਹੀ ਹੋਈ ਸੀ ਚਗਲਾ ਜਲਾਲਾਬਾਦ ਤੈਨੂੰ ਕਿਵੇਂ ਕਾਰ 'ਚੋਂ ਲਾਹ ਕੇ ਸਿੱਟੇ ਅਗਲਿਆਂ ਨੇ ਯਾਦ ਆ ਤੈਨੂੰ ਹੈ ਪਰ ਐਡੀ ਬੇਸ਼ਰਮੀ ਦੀ ਗੋਲੀ ਘਰੇ ਰੱਖੀ ਆ ਤੂੰ ਐਡੀ ਮੋਟੀ ਉਹ ਫੇਰ ਖਾ ਲੈਣਾ ਤੜਕੇ ਐਂ ਆ ਜਾਣਾ ਜਿਵੇਂ ਹੋਇਆ ਹੀ ਕੁਛ ਨਹੀਂ ਹੁੰਦਾ ਕੱਪੜੇ ਝਾੜ ਕੇ ਸ਼ਰਮ ਕਰ ਸ਼ਰਮ ਕਰ ਕੀ ਬੋਲਦਾ ਤੂੰ ਤੇਰੇ ਨੱਥ ਮੈਂ ਪਾਊਂਗਾ ਤੇਰੇ ਜਿਹਦੇ ਤੇਰੀ ਧੌਣ ਨੂੰ ਚਾੜਿਆ ਨਾ ਵੱਡਾ ਤੈਨੂੰ ਪਤਾ ਲੱਗੂ ਉਹਦੇ ਵੀ ਤੇਰੇ ਕੀ ਭਾਅ ਵਿਕਦੀ ਆ ਇੱਕ ਡਰਾਮੇ 'ਚ ਕੀ ਕਰਦਾ ਫਿਰਦਾ ਜੀ ਕਿਸਾਨਾਂ ਵਾਲੇ ਇੱਥੋਂ ਤੂੰ ਚਗਲਾ ਚੜ੍ਹ ਜਾਂਦਾ ਅਤੇ ਇੱਥੇ ਲੰਬੀ ਜਾ ਕੇ ਉੱਤਰ ਜਾਂਦਾ ਅਤੇ ਫਿਰ ਪੁੱਠਾ ਮੁੜ ਜਾਂਦਾ ਇਹ ਕੀ ਡਰਾਮੇ ਜਾਂ ਤਾਂ ਸਿਰੇ ਜਾ ਇੱਥੋਂ ਫੋਟੋ ਖਿਚਾ ਕੇ ਲਭਾ ਕੇ ਆ ਭੈਣ ਅਮਰਤਾ ਨੂੰ ਨਾਲ ਮੈਂ ਫਿਰ ਵੀ ਅਮਰਤਾ ਭੈਣ ਦੀ ਮੈਂ ਹਜੇ ਇੱਜ਼ਤ ਕਰਦਾ ਪਰ ਤੇਥੋਂ ਕਰਾ ਨਹੀਂ ਹੋਣੀ ਅਸੀਂ ਬੱਸਾਂ ਟਰੱਕਾਂ ਦਾ ਕੰਮ ਕਰਦੇ ਮੇਰੇ ਤੋਂ ਵੱਧ ਗਾਲਾਂ ਪੰਜਾਬ 'ਚ ਨਹੀਂ ਆਉਂਦੀਆਂ ਕਿਸੇ ਨੂੰ ਜਿੰਨੀਆਂ ਮੈਨੂੰ ਆਉਂਦੀਆਂ
ਕੱਲਾ ਵੀ ਸ਼ਰਮਸਾਰ ਹੋ ਜਾਏਗਾ ਜੇ ਮੈਂ ਕੱਲਾ ਗਾਲਾ ਕੱਢਦਾ ਨਾ ਤੈਨੂੰ ਵੀਡੀਓ ਰਿਕਾਰਡਿੰਗ ਭੇਜਦਾ ਕੱਲਾ ਸੁਣ ਕੇ ਵੀ ਤੈਨੂੰ ਤਰੇਲੀ ਆਜੂਗੀ ਵੀ ਇਹੋ ਜਿਹੀ ਗੰਦੀ ਗਾਲ ਕੱਢਦਾ ਹੈ ਪਰ ਨਹੀਂ ਮੈਂ ਹਜੇ ਵੀ ਬੁੜੀਆਂ ਦੀ ਰਿਸਪੈਕਟ ਕਰਦਾ ਮੈਂ ਨਹੀਂ ਮਾੜਾ ਬੋਲਦਾ ਅੰਮ੍ਰਿਤਾ ਮੇਰੀ ਭੈਣ ਆ ਪਰ ਮੈਂ ਅੰਮ੍ਰਿਤਾ ਨੂੰ ਸਮਝਾਉਂਦਾ ਵੀ ਇਹਨੂੰ ਨੱਥ ਪਾ ਕੇ ਰੱਖ ਦੇ ਇਹਦਾ ਬਹੁਤ ਬੁਰਾ ਹਾਲ ਹੋਣਾ ਅੱਛਾ ਨੰਬਰ ਇੱਕ ਹੋਰ ਲਾਸਟ ਗੱਲ ਇੱਕ ਇਹ ਕਰਦਾ ਫਿਰਦਾ ਮੈਂ ਕੁਲਦੀਪ ਸਿਉਂ ਦਾ ਪੁੱਤ ਨਹੀਂ ਮੈਂ ਕੁਲਦੀਪ ਸਿਉਂ ਦਾ ਪੁੱਤ ਨਹੀਂ ਮੈਂ ਤੁਹਾਨੂੰ ਕੁਲਦੀਪ ਸਿਉਂ ਬਾਰੇ ਵੀ ਦੱਸ ਹੀ ਦਿੰਦਾ ਯਾਰ ਕੁਲਦੀਪ ਸਿੰਘ ਕੋਈ ਲੌਂਗੇ ਵਾਲਾ ਪੋਸਟ 'ਤੇ ਨਹੀਂ ਲੱਗਿਆ ਹੋਇਆ ਸੀ ਕੁਲਦੀਪ ਸਿੰਘ ਚਾਂਦਪੁਰੀ ਨਹੀਂ ਸੀ ਕੁਲਦੀਪ ਸਿੰਘ ਇੱਕ ਬੰਦੇ ਦਾ ਨਾਂ ਸੀ ਜਿਹੜਾ ਇਹਦਾ ਪਿਓ ਆ ਵਿੜਗਾਂ ਪਿੰਡ ਤੋਂ ਵਿੜਗਾਂ ਪਿੰਡ ਦਾ ਉਹਦਾ ਛੋਟਾ ਨਾਂ ਸੀ ਬੋੜਾ ਵੈਲੀ ਬੋੜ ਸਿੰਘ ਬੋੜਾ ਵੈਲੀ ਨਸ਼ੇ 'ਚ ਡੁੱਬਿਆ ਰਹਿੰਦਾ ਸੀ ਇੱਕ ਨੰਬਰ ਦਾ ਅਯਾਸ਼ ਬੰਦਾ ਸੀ ਉਹ ਇੱਕ ਨੰਬਰ ਦਾ ਇਹਦਾ ਪਿਓ ਰਾਜੇ ਵੜਿੰਗ ਦਾ ਉਹਨੂੰ ਪਦਮ ਸ਼੍ਰੀ ਮਿਲਿਆ ਸੀ ਉਹਦੇ ਮਰਨ ਤੋਂ ਬਾਅਦ ਜਿਹੜਾ ਰਾਜਾ ਚੱਕੀ ਫਿਰਦਾ ਉਹਨੇ ਤਿੰਨ ਘਰ ਵਾਲੀਆਂ ਮਾਰੀਆਂ ਸੀ ਆਪਦੀਆਂ ਤਿੰਨ ਪਹਿਲੀ ਮਾਰੀ ਸੀ ਨਹਿਰ 'ਚ ਸਿੱਟ ਕੇ ਸੋਥੀ ਵਾਲੀ ਨਹਿਰ 'ਚ ਸਿੱਟ ਕੇ ਦੂਜੀ ਇਹਨੇ ਮਾਰੀ ਸੀ ਕਾਲਾ ਘੁੱਟ ਕੇ ਫਾਹੇ ਲਾ ਦਿੱਤੀ ਸੀ ਤੀਜੀ ਜਿਹੜੀ ਇਹਦੀ ਅਸਲੀ ਮਾਂ ਸੀ ਸੋਥੇ ਵਾਲੀ ਉਹ ਇਹਨੇ ਮਾਰੀ ਸੀ ਧਾਰਾਂ 'ਚ ਆਉਂਦੀ ਦੇ ਗੋਲੀ ਮਾਰੀ ਸੀ ਇੱਥੇ ਸਿਰ 'ਚ ਇਹਨੇ ਅਤੇ ਜਿਹੜੀ ਚੌਥੀ ਤੇਰੀ ਮਾਂ ਹਰੀ ਨੌਂ ਰਹਿੰਦੀ ਆ ਉਹ ਬਚ ਗਈ ਉਹ ਬਚ ਤਾਂ ਗਈ ਵੀ ਉਦੋਂ ਨੂੰ ਆਪਣੇ ਕੁਲਦੀਪ ਸਿੰਘ ਚਾਂਦਪੁਰੀ ਜੀ ਸ਼ਹੀਦ ਹੋ ਗਏ ਆਪਣੇ ਪਦਮ ਸ਼੍ਰੀ ਵਾਡੀ ਉਹ ਸ਼ਹੀਦ ਹੋ ਗਏ ਅਤੇ ਉਹ ਵਿਚਾਰੀ ਬਚ ਗਈ ਆਪਦੀ ਮਾਂ ਦੀ ਪੈਨਸ਼ਨ ਹੀ ਲਵਾ ਦੇ ਵਿਧਵਾ ਪੈਨਸ਼ਨ ਜਿਹੜੀ ਹਰੀ ਨੌਂ ਬੈਠੀ ਆ ਲੋਕਾਂ ਨੇ ਕੀ ਕੰਮ ਕਰਾਏਗਾ ਤੂੰ ਚਗਲਾ ਤੈਨੂੰ ਪੁੱਛਦਾ ਕੌਣ ਆ ਕਾਂਗਰਸ 'ਚੋਂ ਇਹ ਸਾਰਾ ਕਾਂਗਰਸ ਦਾ ਬੋਝ ਆਪਦੇ ਮੋਢਿਆਂ 'ਤੇ ਚੱਕੀ ਫਿਰਦਾ ਵੀ ਹੋਏ ਹੋਏ ਫੂੰ ਫੂੰ ਕਰਦਾ ਫਿਰਦਾ ਤੈਨੂੰ ਕੁੱਤੀ ਤੈਨੂੰ ਪੁੱਛਦੀ ਨਹੀਂ ਕਾਂਗਰਸ 'ਚ ਕੁੱਤੇ ਜਿੰਨੀ ਕਾਹਦਾ ਤੇਰੀ ਕਾਂਗਰਸ 'ਚ ਬਾਕੀ ਹਜੇ ਵੀ ਤੇਰੇ 6 ਮਹੀਨੇ ਪਏ ਆ ਮੈਂ ਤੈਨੂੰ ਕਹਿੰਦਾ 6 ਮਹੀਨੇ ਤੇਰੀ ਸਰਕਾਰ ਦੇ ਪਏ ਆ 6 ਮਹੀਨੇ ਤੇਰੇ ਸਾਰੇ ਲੋਕਤੰਤਰ ਜਿਹਾ ਜਿਹੜਾ ਰਾਜ ਆ ਤੇਰਾ ਉਹਦੇ ਪਏ ਆ ਤੂੰ ਜੋ ਤੇਰਾ ਦਿਲ ਕਰਦਾ ਮੇਰਾ ਪਟਲਾ ਮੈਂ ਸਾਰੇ ਗਿੱਦੜਵੇ ਹਲਕੇ ਨੂੰ ਸਾਰੇ ਪੰਜਾਬ ਨੂੰ ਚੈਲੇਂਜ ਕਰਦਾ ਵੀ ਜੋ ਰਾਜਾ ਵੜਿੰਗ ਤੋਂ ਮੇਰਾ ਮਾੜਾ ਹੁੰਦਾ ਮੇਰਾ ਕਰ ਲੇ ਮੇਰੇ ਡੱਕਾ ਯਾਦ ਨਹੀਂ ਅਤੇ ਜਦੋਂ ਮੇਰੀ ਵਾਰੀ ਹੋਈ ਨਾ ਉਦੋਂ ਧਰਨੇ ਜੇ ਨਾ ਲਾਈ ਉਦੋਂ ਪਿਓ ਨਾਲ ਨਿਬੜੀ ਆ ਸਕੇ ਪਿਓ ਨਾਲ ਆਪਦੇ ਨਾਲ ਉਦੋਂ ਨਿਬੜੀ ਵੀ ਹਾਂ ਯਾਰ ਬਾਈ ਅਸੀਂ ਕੀਤਾ ਸੀ ਤੂੰ ਵੀ ਕਰੀ ਫਿਰ ਉਹ ਧਰਨੇ ਜੇ ਨਾ ਲਾਈ ਧੱਕਾ ਹੋ ਗਿਆ ਨਾ ਕਰੀ ਧੌਣ ਮਰੋੜੂੰਗਾ ਆ ਬਾਬਾਂ 'ਚ ਬਾਹੂੰਗਾ ਨਾਲੇ 12 ਵਾਲਾ ਪਸਤੌਲ ਨਹੀਂ ਲਿਆਉਂਦਾ ਹੱਥ ਬਹੁਤ ਆਹ ਇੰਨਾ ਜੀ ਘੁੱਟ ਕੇ ਮਾਰ ਦੂੰ ਵੱਡਾ ਸਿਆਣਾ ਹੋਰ ਵੀ ਬਹੁਤ ਕੁਛ ਆ ਮਾਮਾ ਜੀ ਇਹ ਹਰਚਰਨ ਮਾਮਾ ਜੀ ਸੁਣ ਲਓ ਹੋਰ ਵੀ ਬਹੁਤ ਕੁਛ ਆ ਮੇਰੇ ਦਿਮਾਗ 'ਚ ਉਹਦੇ ਨਾਲ ਤੁਹਾਡਾ ਘਰ ਬਾਰ ਜਿਹਾ ਖਰਾਬ ਹੋ ਜੂਗਾ ਪਰ ਜੇ ਇਹ ਬੋਲੀ ਗਿਆ ਤਾਂ ਮੈਂ ਹਟਣਾ ਨਹੀਂ ਮੈਂ ਸਾਰਾ ਕੁਝ ਚੱਕ ਦੇਣੀ ਰੇਸ ਮੈਨੂੰ ਸਾਰਾ ਪਤਾ ਇੰਨਾ ਪਤਾ ਤੁਹਾਡੇ ਟੱਬਰ ਦਾ ਇਹਨੂੰ ਸਮਝਾ ਲਓ ਇਹਨੂੰ ਨੱਥ ਪਾ ਲਓ ਐਡਾ ਗਲਤ ਬੋਲਦਾ ਸ਼ਹਿਰ 'ਚ ਕੀ ਅਸਰ ਆ ਇਹਦਾ ਤੋਏ ਕਰੀ ਜਾਂਦੀ ਹੈ ਹਰ ਗਲੀ ਇਹਨੂੰ ਸੋ ਬਾਈ ਜੀ ਜਿੰਨੇ ਵੀ ਮੇਰੇ ਹਲਕੇ ਦੇ ਲੋਕ ਆ ਮੈਂ ਥੋਥੋਂ ਮਾਫ਼ੀ ਜ਼ਰੂਰ ਮੰਗਦਾ ਵੀ ਸਾਡੀ ਬਦਕਿਸਮਤੀ ਸੀ ਆ ਵੀ ਸਾਨੂੰ ਆ ਚਗਲ ਜਿਹਾ MLA ਮਿਲ ਗਿਆ ਸਰਦਾਰ ਮਨਪ੍ਰੀਤ ਸਿੰਘ ਬਾਦਲ ਹੋਣਾ ਨੇ ਮੇਰੇ ਵੱਡੇ ਵੀਰ ਹੋਣਾ ਨੇ ਉਹਨਾਂ ਦੇ ਘਰ 'ਚ ਫਰਕ ਪੈਣਾ ਸੀ ਅਤੇ ਉਹਨਾਂ ਨੇ ਜਾਣਾ ਸੀ ਅਤੇ ਚਗਲ ਨੇ ਜਿੱਤਣਾ ਸੀ ਮੈਂ ਇਹ ਤਾਂ 7ਵੀਂ ਵਾਲੇ ਜਵਾਕ ਵਾਂਗੂ ਲੜਦਾ ਨਿੱਕੇ ਬੱਚਿਆਂ ਵਾਲੀ ਫਾਈਟ ਆ ਮੈਂ ਇੰਨਾ ਨਹੀਂ ਕਰ ਸਕਦਾ ਪਰ ਮੈਨੂੰ ਆ ਮਜਬੂਰ ਨੇ ਇਹੋ ਜਿਹੀਆਂ ਗੱਲਾਂ ਤਾਂ ਕਰਨੀਆਂ ਪੈਂਦੀਆਂ ਕਿਉਂਕਿ ਇਹ ਚਗਲ ਨੂੰ ਦੂਜੀ ਭਾਸ਼ਾ ਸਮਝ ਨਹੀਂ ਆਉਂਦੀ ਕੁੱਤੇ ਬੰਦੇ ਵਾਸਤੇ ਕੁੱਤੀ ਭਾਸ਼ਾ ਬਣੀ ਆ ਉਹ ਇਹਨੂੰ ਮੈਂ ਦੇਈ ਜਾਂਦਾ ਜੇ ਅਗਲੇ ਵਾਰੀ ਇਹ ਫਿਰ ਨਾ ਹਟਿਆ ਹੁਣ ਫਿਰ ਤੁਹਾਨੂੰ ਮੈਂ ਸਾਰੇ ਖੁਲਾਸੇ ਦੱਸ ਦੂੰਗਾ ਵੀ ਜਿਹੜਾ ਵਾਰੀ ਵਾਰੀ ਲੋਕਾਂ ਨੂੰ ਦੱਸਦਾ ਫਿਰਦਾ ਨਾ ਵੀ ਮੇਰਾ ਪਿਓ ਬੋੜੇ ਦਾ ਨਹੀਂ ਮੈਂ ਕੁਲਦੀਪ ਸਿਉਂ ਦਾ ਨਹੀਂ ਮੈਂ ਦੱਸ ਦੂੰ ਸਾਰਾ ਤੁਹਾਨੂੰ ਵੀ ਹੈ ਕਿਹਦਾ ਇਹ ਸੁਣ ਲਓਗੇ ਜੇ ਨਾ ਟਿਕੇ ਤਾਂ ਅਤੇ ਸੋ ਆਪਦਾ ਮੂੰਹ ਬੰਦ ਰੱਖੋ ਤੋਂ ਜ਼ਿਆਦਾ ਬਿਹਤਰ ਆ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।